जुगनी मारी छोरी से तू ਉਹਦੇ ਲਈ ਪਰੇਸ਼ਾਨ ਹੋਣਾ ਬੰਦ ਕਰ ਦੇ। ਉਸਨੇ ਤਿਆਰੀ ਕਰ ਵੀ ਲਈ ਹੋਣੀ, ਉਹਦੀ ਮੈਨੂੰ ਕਦੀ ਵੀ ਚਿੰਤਾ ਨਹੀਂ ਹੋਣੀ। ਨਾਲੇ ਮੈਨੂੰ ਹੁਣ ਉਹਦੀ ਨਹੀਂ ਤੇਰੀ ਚਿੰਤਾ ਹੈ। ਤੂੰ ਜੋ ਅੱਜ ਮੈਨੂੰ ਛੇਤੀ ਬੁਲਾ ਰਹੀ ਹੈ ਨਾ, ਮੈਨੂੰ ਪਤਾ ਹੈ ਜਦੋਂ ਤੱਕ ਮੈਂ ਨਹੀਂ ਆਣਾ ਟੈਚੀ ਬੰਦ ਨਹੀਂ ਹੋਣਾ ਜੁਗਨੀ ਦਾ। ਉਹ ਤੂੰ ਉਹਦੇ ਵਿੱਚ ਸਮਾਨ ਹੀ ਇੰਨਾ ਪਾ ਦੇਣਾ, ਪਰ ਮੈਂ ਤੁਹਾਨੂੰ ਰੋਕੂਗਾ ਨਹੀਂ। ਸਮਝੂ ਮਾਂ ਦਾ ਦਿਲ ਜੋ ਸੈ। ਕੀ ਕਰੀਏ, ਆਪਣੀ ਬੇਟੀਆਂ ਹੈ ਹੀ ਇੰਨੀ ਪਿਆਰੀ। ਦੇਖ ਭਗਵਾਨ ਨੇ ਆਪਣੇ ਤੋਂ ਦੂਰ ਕਰਦਿਆਂ ਦਿਲ ਤੋਂ ਦੁੱਖ ਹੈ ਸੈ, ਪਰ ਕੀ ਕਰੀਏ। ਆਪਣੀ ਜੁਗਨੀ ਛੋਟੀ ਨਹੀਂ ਰਹੀ, ਬੜੀ ਹੋ ਗਈ ਸੈ, ਸਮਝਦਾਰ ਹੋ ਗਈ ਹੈ, ਔਰ ਹੁਣ ਸੁੱਖ ਨਾਲ ਨੌਕਰੀ ਵੀ ਕਰਨ ਜਾ ਰਹੀ ਹੈ ਨਾ। ਇਹ ਤਾਂ ਦੇਖ ਚੱਲਦਾ ਹੀ ਰਹਿਣਾ ਹੈਗਾ। ਹਲੇ ਬੇਟੀਆਂ ਪੜ੍ਹਾ ਲਈ, ਇਹ ਨਾਮ ਢੂंढन जा रही है, फिर कितने दूर नौकरी करेगी, फिर ब्याह होगा, भेजना तो तब भी पड़ेगा। ये तो दुनिया की रीत है, चलती जानी है। तो चिंता ना कर, मैं हूं ना। नाले ऑटो चला के इन्ना पैसा तो असीं कमा ही लैंदे हैं कि अपनी बेटियां नूं कोई मुश्किल नहीं आंदा आंगे। नाले गल सुन, अपनी इन्नियां चंगियां बेटियां, संस्कारी बेटियां, होर सानू की चाहिए। तू भरोसा रख माता रानी ते, सब ठीक हो जाएगा, है ना। चल फड़ा मेरा डब्बा। और तू तो गल्लां करके अपना ढिड भर लेना ते मैं सारा दिन भुखा रहूंगा।